हाँ जी, सत श्री अकाल जी सारे अपने वीर भरावां नूं ते स्वागत करते हैं तुहाडा अज्ज दी इस नवीं वीडियो दे विच। ते उम्मीद करते हैं कि तुसीं सारे ठीक ठाक होवोगे ते परमात्मा सारयां दे सिर ते मेहर भरिया हथ रखे। ते जिवें कि पहलां वाली वीडियो दे विच आपां तुहानूं दस्सिया सीगा कि पेपरां दीआं जिहड़ियां हुण फाइलां 2025 वालीआं दीआं नवंबर महीने जिहड़ीआं भर होणीआं शुरू हो जाणीआं, ते सिर्फ एक महीना सरकार ने दित्ता तुहानूं फाइलां भरन दे लई। ते पेपर यह कदों क्लिक होने आ, किन्नी तरीक नूं होने आ, किहड़े महीने नूं होने आ, किन्ने टाइम ते होने आ, ते किन्ना इहदा कोटा होगा, आपां सारा अज तुहाडे नाल शेयर करांगे अज दी इस वीडियो दे विच पूरे डिटेल नाल, जिहड़ा उह तुहाडे नाल शेयर करांगे किन्ना कोटा जिहड़ा वंडिया जाऊगा। ते नाल दी नाल गल करांगे जी कन्वर्सियोने वाले पेपरां दे बारे, क्योंकि उहनां दे बारे काफ़ी अपने वीरां भरावां दे कमेंट आ रहे आ कि उहनां दा कोटा जिहड़ा कदों वंडिया जाऊगा, किन्नी तरीक नूं उहनां दे जिहड़े पेपर उह क्लिक होणगे, इह वी आपां तुहाडे नाल शेयर करांगे। तो वीडियो के अगे बढ़ने तो पहला जेडे अपने वीर भरा चैनल पर पहली बार आए तुम चैनल में सबसक्राइब जरूर कर लियो टालियन इमीग्रेशन अपडेट के लिए, तो नाल दी नाल घंटी वाले बटन में भी ऑलते जरूर प्रेस कर लियो ता जो कोई भी अपडेट जी मिस ना कर सको। तो वीडियो वधिया लगती हुंदी एक लाइक जरूर कर दिया करो, तो कमेंट करके तुम कोई अपना भी सवाल जवाब पूछ सकते हैं। तो अगली वीडियो आपे कमेंट का जवाब देने की भी पूरी कोशिश करांगे। तो एक बेनती है सारे वीर भरावानू कि वीडियो तुम लास्ट तक जरूर देखा करो, क्योंकि वीडियो के लास्ट के आपे भी कमेंटा के जवाब दिते होंगे, इस करके तुसी वीडियो नू लास्ट तक जरूर देखा करो। तो वीडियो नू वध तो वध उन्हां वीरां भरावां दे नाल जरूर शेयर करया करो जिहड़े वीर भरा इटली दे विच आ जां फिर इंडिया जिन्हां ने इटली नू आउणा आ, तां जो उन्हां नू भी एक इनफॉर्मेशन मिल सके। तो वीडियो नू कर दिओ वध तो वध शेयर, ते हुण ज़्यादा समां ना खराब करदे होए आपां करदे आं वीडियो की शुरुआत। तो इत्थे हुण सब तो पहलां आपां गल कर लैणे हैगे आ जी 2025 वाले पेपरां दीआं जिहड़ियां क्लिक डेटा होणगीआं। तो जिवें कि आपां तुहानूं पहलां भी दस्सिया सीगा कि जिहड़े पेपर आ हुण फाइलां इहनां दीआं भरनियां जिहड़ियां शुरू हो जाणियां नवंबर महीने दे विच, ते 1 तरीक तो लैके 30 नवंबर तक जिहड़ियां इहनां दीआं फाइलां रेडी होणियां, ते उस तो बाद जिहड़ियां इहनां दीआं फाइलां भर होणियां बंद हो जाणियां। ते जेकर तुसीं भी इटली दे अपने पेपर भरवाउणा चाहुंदे सीगे जां पहलां सोच रहे सीगे, तां इस बार काफ़ी एक सुनहरी मौका आ, ते इस करके तुसीं भी अपने जिहड़े इटली दे पेपर भरवा सकदे आ। होर सिर्फ 15 दिन रह गए ते फाइलां जिहड़ियां भर होणियां शुरू हो जाणियां, सिर्फ एक महीने का समा आ, तो उस तो बाद जिहड़ियां इह फाइलां भर होणियां बंद हो जाणियां आ। तो फाइलां भर होण तो बाद फाइलों की पूरी चैकिंग होगी, तो इस तो बाद जिहड़े क्लिक डे होगे मतलब कि जदों इह पेपर जिहड़े आ सबमिट होने आ। तो जेकर आपां क्लिक डे की गल कर लईए तां इह जिहड़े क्लिक डे होगे फरवरी महीने दे विच होणगे 2025 दे विच। तो पहला जिहड़ा क्लिक डे होगा इह होगा जी 5 फरवरी नूं, ते 5 फरवरी नूं साल वाले जिहड़े इह पेपर क्लिक होणगे। तो पेपर जिहड़े इह ठीक 9 बजे जिहड़े आ क्लिक होने शुरू होने आ, ना ही इस तो पहला ते ना ही इस तो बाद, ठीक 9 बजे जिहड़ियां इह साइटां ओपन हो जाणियां पेपर क्लिक करन दे लई। ते इस बार जिवें कि कोटा जिहड़ा इह 2 बार वंडिया जाऊगा सरकार वल्लों, 2 बार इह पेपर जिहड़े आ ओपन कीते जाऊगे 2025 दे विच। ते पहले इह जिहड़े पेपर आ उह फरवरी महीने 2025 दे विच क्लिक होणगे, ते उस तो बाद वाले जिहड़े पेपर खुलणगे उह खुलणगे जी 1 अक्तूबर 2025 दे विच। तो कोटा भी वंडण दे नाल इस बार साइटां ब्लॉक होने का भी चक्कर जिहड़ा बहुत घट जाऊगा, जिवें कि काफ़ी पहला प्रॉब्लम आ रही थी साइटां ब्लॉक होने की, तो काफ़ी अपने वीरां भरावां की काफ़ी टाइमिंग जिहड़ी लेट हो जाती थी साइटां ब्लॉक होने के चक्कर दे विच। तो इस बार जिहड़ा इह भी प्रॉब्लम सरकार वल्लों सॉल्व की जाऊगी। तो 5 फरवरी नूं साल वाले, तो इस तो बाद 7 फरवरी नूं जिहड़ा एक नवां क्लिक डे होगा, तो होगा जी डोमैसटिक पेपरां का क्लिक डे, तो यह भी जिहड़े हैगे आ पेपर ठीक 9 बजे भरने शुरू हो जाने आ। तो इस तो बाद आउणगे सब तो ज़्यादा भरे जाने वाले इटली दे पेपर जिहड़े कि 9 महीने वाले पेपर आ सीजनल पेपर, तो इन्हां पेपरां का जिहड़ा क्लिक डे आ उह होगा जी 12 फरवरी नूं, तो इह भी पेपर जिहड़े आ ठीक 9 बजे भर होने शुरू हो जाने आ। तो 8:30 तो लैके 35 मिनट के विच इह फाइलां जिहड़ियां उत्थे लोड होणियां शुरू हो जाणियां, तो उस तो बाद पेपर जिहड़े आ 9 बजे ठीक क्लिक हो जाने आ। तो इस तो बाद हुण आपां गल कर लैंदे आ कि टोटल कोटा जिहड़ा किन्ना रख्या गया है 2025 दे विच पेपरां दा, ते उस तो बाद आपां कल्ला कल्ला कोटा तुहानूं दस्सांगे साल वाले पेपरां दे लई किन्ना कोटा है डोमैसटिकां दे लई, ते 9 महीने वाले पेपरां दे लई किन्ना कोटा जिहड़ा वंडिया गया आ। पहलां आपां टोटल कोटा जिहड़ा उह देख लैंदे आ। तो इत्थे जेकर आपां 2023 दी गल कर लईए तां 2023 दे विच कोटा सीगा जी 1,36,000, ते उस तो बाद 2024 दे विच जिहड़ा इह कोटा वधा के 1,51,000 जिहड़ा उह कर दित्ता गया सीगा। तो इस बार जिवें कि रूल चेंज होए आ उहदे नाल नाल इस बार कोटा भी जिहड़ा बहुत ज़्यादा है, तो काफ़ी अपने वीर भरा इटली दे विच नवें आउणगे। तो 2025 वाले पेपरां दा जेकर आपां टोटल कोटे की गल कर लईए, भावें उह 9 महीने वाले पेपर आ साल वाले आ जां फिर डोमैसटिक पेपर आ, तो टोटल मिला के जिहड़ा इह कोटा हुंदा हैगा है जी सारियां कंट्रियां नूं हैगा 1,65,000। तो इत्थे एक होर खुशखबरी आ उहनां वीरां भरावां दे लई जिन्हां ने अपने डोमैसटिक पेपर भराउणे आ जिहड़े कि घरां दे विच कम्म करन दे लई भरे जांदे आ,
ਅਤੇ 2025 ਦੇ ਵਿੱਚ 10,000 ਦਾ ਜਿਹੜਾ ਐਕਸਟਰਾ ਕੋਟਾ ਇਹ ਰੱਖਿਆ ਗਿਆ ਹੈ ਸਰਕਾਰ ਵੱਲੋਂ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਦੇ ਲਈ। ਅਤੇ ਹੁਣ ਆਪਾਂ ਦੇਖ ਲੈਂਦੇ ਹਾਂ ਕਿ 1,65,000 ਜਿਹੜਾ ਉਹ ਟੋਟਲ ਕੋਟਾ ਸੀਗਾ ਅਤੇ ਉਹਦੇ ਵਿੱਚੋਂ ਸਾਲ ਵਾਲੇ ਪੇਪਰਾਂ ਨੂੰ ਜਿਹੜਾ ਕਿੰਨਾ ਕੋਟਾ ਵੰਡਿਆ ਗਿਆ ਆ। ਅਤੇ ਜਿਹੜੇ ਵੀ ਆਪਣੇ ਵੀਰਾਂ ਭਰਾਵਾਂ ਨੇ ਨੌਨ ਸੀਜ਼ਨਲ ਪੇਪਰ ਜਿਹੜੇ ਕਿ ਸਾਲ ਵਾਲੇ ਪੇਪਰ ਹੁੰਦੇ, ਜੇਕਰ ਤੁਸੀਂ ਉਹ ਪੇਪਰ ਭਰਾਉਣੇ ਆ ਤਾਂ 2025 ਦੇ ਵਿੱਚ ਉਹਨਾਂ ਦਾ ਕੋਟਾ ਹੈਗਾ ਜੀ 70,720। ਅਤੇ ਇਸ ਤੋਂ ਬਾਅਦ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰਾਉਣੇ ਆ, ਅਤੇ ਜਿਵੇਂ ਕਿ ਪਹਿਲਾਂ ਕੋਟਾ ਰੱਖਿਆ ਗਿਆ ਸੀਗਾ ਇਹ ਸੀਗਾ ਜੀ 9,500। ਅਤੇ ਉਸ ਤੋਂ ਬਾਅਦ ਹੁਣ ਹੋਰ ਕੋਟਾ ਜਿਹੜਾ ਵਧਾ ਦਿੱਤਾ ਗਿਆ ਸੀਗਾ 10,000 ਦਾ ਸਰਕਾਰ ਵੱਲੋਂ। ਅਤੇ ਇਸ ਤੋਂ ਬਾਅਦ ਜੇ ਗੱਲ ਕਰ ਲਈਏ ਸਭ ਤੋਂ ਜ਼ਿਆਦਾ ਭਰੇ ਜਾਣ ਵਾਲੇ ਅਤੇ ਸਭ ਤੋਂ ਜ਼ਿਆਦਾ ਕੋਟੇ ਵਾਲੇ ਪੇਪਰ ਉਹ ਹੈਗੇ ਆ ਜੀ 9 ਮਹੀਨੇ ਵਾਲੇ ਪੇਪਰ। ਅਤੇ 2025 ਦੇ ਵਿੱਚ 9 ਮਹੀਨੇ ਵਾਲੇ ਪੇਪਰਾਂ ਦਾ ਕੋਟਾ ਹੈਗਾ ਜੀ 93,550। ਅਤੇ ਕਾਫ਼ੀ ਆਪਣੇ ਵੀਰ ਭਰਾ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਆਉਣਗੇ ਇਸ ਵਾਰ, ਉਹਨਾਂ ਦੇ ਲਈ ਇੱਕ ਕਾਫ਼ੀ ਵਧੀਆ ਚਾਂਸ ਆ। ਅਤੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਆ ਉਹ ਵੀ ਕਾਫ਼ੀ ਜ਼ਿਆਦਾ ਹੁੰਦੇ, ਕਿਉਂਕਿ ਇਹਨਾਂ ਦਾ ਪੇਪਰਾਂ ਦਾ ਜਿਹੜਾ ਕੋਟਾ ਉਹ ਵੀ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਪੇਪਰਾਂ ਦੀ ਇਹਨਾਂ ਦੀ ਜ਼ਿਆਦਾ ਚੈਕਿੰਗ ਵੀ ਜਿਹੜੀ ਉਹ ਨਹੀਂ ਕੀਤੀ ਜਾਂਦੀ। ਅਤੇ ਇਸ ਵਾਰ ਜਿਵੇਂ ਕਿ ਕਾਫ਼ੀ ਨਵੇਂ ਕਾਨੂੰਨ ਸਰਕਾਰ ਨੇ ਬਣਾਏ ਆ, ਅਤੇ ਇੱਥੇ ਆ ਕੇ ਤੁਹਾਡੇ ਪੇਪਰ ਭਾਵੇਂ ਉਹ 9 ਮਹੀਨੇ ਵਾਲੇ ਭਾਵੇਂ ਉਹ ਸਾਲ ਵਾਲੇ, ਅਤੇ ਇੱਥੇ ਆ ਕੇ ਤੁਹਾਡੇ ਜਿਹੜੇ ਪੇਪਰ ਉਹ ਜ਼ਰੂਰ ਜਮ੍ਹਾਂ ਹੋਊਗੇ। ਅਤੇ ਤੁਹਾਨੂੰ ਸੰਜੋਨ ਤੱਕ ਲੈ ਕੇ ਦੇਣ ਦੀ ਜ਼ਿੰਮੇਵਾਰੀ ਜਿਹੜੀ ਉਹ ਤੁਹਾਡੇ ਮਾਲਕ ਦੀ ਹੋਊਗੀ ਜਿਹਨੇ ਤੁਹਾਡੇ ਪੇਪਰ ਭਰੇ ਹੋ ਆ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹੈਗੇ ਆ ਜੀ ਕਨਵਰਸਿਓਨੇ ਵਾਲੇ ਪੇਪਰਾਂ ਦੀ, ਕਿਉਂਕਿ ਕਾਫ਼ੀ ਆਪਣੇ ਵੀਰ ਭਰਾ ਜਿਹੜੇ ਇੰਡੀਆ ਦੇ ਵਿੱਚ ਆ ਜਾਂ ਫਿਰ ਜਿਹੜੇ ਇਟਲੀ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ 9 ਮਹੀਨੇ ਵਾਲੇ ਪੇਪਰ ਜਮ੍ਹਾਂ ਹੋਏ ਆ, ਸੰਜੋਨ ਉਹਨਾਂ ਨੂੰ ਮਿਲ ਚੁੱਕੀ ਆ, ਅਤੇ ਉਹਨਾਂ ਦਾ ਕਾਫ਼ੀ ਸਵਾਲ ਆਉਂਦਾ ਹੈਗਾ ਕਿ ਹੁਣ ਆਪਾਂ ਜਿਹੜੇ ਆਪਣੇ ਪੇਪਰ ਆ ਇਹ ਰੀਨਿਊ ਕਿਵੇਂ ਕਰਵਾ ਸਕਦੇ ਹਾਂ। ਅਤੇ ਉਹਨਾਂ ਦਾ ਇਹ ਸਵਾਲ ਬਹੁਤ ਆਉਂਦਾ ਆ ਕਿ ਇਹ ਰੂਲ ਜਿਹੜੇ ਹੈਗੇ ਆ ਜਿਹੜੇ ਵੀਰ ਪਹਿਲਾਂ ਇਟਲੀ ਦੇ ਵਿੱਚ ਰਹਿੰਦੇ ਹੈਗੇ ਉਹਨਾਂ ਦੇ ਲਈ ਵੀ ਹੈਗੇ ਆ ਜਾਂ ਜਿਹੜੇ ਨਵੇਂ ਆਉਣੇ ਉਹਨਾਂ ਦੇ ਲਈ ਆ ਬਸ। ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਇਹ ਖੁਸ਼ਖਬਰੀ ਦੇ ਦਿੰਦੇ ਹਾਂ ਕਿ ਹੁਣ ਸਰਕਾਰ ਵੱਲੋਂ ਜਿਹੜਾ ਇਹ ਕਨਵਰਸਿਓਨੇ ਵਾਲੇ ਪੇਪਰਾਂ ਦਾ ਕੋਟਾ ਸਿਸਟਮ ਆ ਬਿਲਕੁਲ ਖਤਮ ਕਰ ਦਿੱਤਾ ਆ। ਅਤੇ ਕੋਟਾ ਸਿਸਟਮ ਖਤਮ ਕਰ ਦਿੱਤਾ, ਇਹਦਾ ਮਤਲਬ ਹੈਗਾ ਕਿ ਜਿਵੇਂ ਕਿ ਪਹਿਲਾਂ ਜਦੋਂ ਤੁਸੀਂ ਆਪਣੀ ਸੰਜੋਨ ਉਹ ਜਿਹੜੀ ਇਹ 9 ਮਹੀਨੇ ਤੋਂ ਨੋਰਮਲ ਸੰਜੋਨ ਉਹਦੇ ਵਿੱਚ ਚੇਂਜ ਕਰਾਉਣੀ ਹੁੰਦੀ ਸੀਗੀ, ਅਤੇ ਫਿਰ ਤੁਹਾਨੂੰ ਜਿਹੜਾ ਉਹ ਕਨਵਰਸਿਓਨੇ ਵਾਲੇ ਪੇਪਰਾਂ ਦਾ ਦਮਾਂਦਾ ਕਰਨਾ ਪੈਂਦਾ ਸੀਗਾ ਕਿ ਅਸੀਂ ਜਿਹੜੇ ਆਪਣੇ ਪੇਪਰ ਆ ਉਹ ਕਨਵਰਟ ਕਰਾਉਣੇ ਆ 9 ਮਹੀਨੇ ਵਾਲੇ ਤੋਂ ਨੋਰਮਲ ਸੰਜੋਨ ਉਹਦੇ ਵਿੱਚ। ਅਤੇ ਜਿਵੇਂ ਕਿ ਹੁਣ ਨਵੇਂ ਰੂਲ ਬਣੇ ਆ, ਅਤੇ ਉਹਨਾਂ ਦੇ ਵਿੱਚੋਂ ਇੱਕ ਰੂਲ ਇਹ ਵੀ ਹੈਗਾ ਕਿ ਹੁਣ ਤੁਹਾਨੂੰ ਕਨਵਰਸਿਓਨੇ ਵਾਲੇ ਦੇ ਲਈ ਦਮਾਂਦਾ ਕਰਨ ਦੀ ਜਿਹੜੀ ਉਹ ਨਹੀਂ ਲੋੜ ਹੈਗੀ, ਅਤੇ ਹੁਣ ਤੁਸੀਂ ਬਿਨਾਂ ਦਮਾਂਦੇ ਤੋਂ ਹੀ ਜਿਹੜਾ ਬਿਨਾਂ ਕੋਟੇ ਤੋਂ ਜਿਹੜਾ ਆ ਆਪਣੇ ਇਹ ਪੇਪਰ ਚੇਂਜ ਕਰਵਾ ਸਕਦੇ ਹਾਂ। ਅਤੇ ਉਹਦੇ ਲਈ ਸ਼ਰਤਾਂ ਆ ਕੁਝ, ਅਤੇ ਸ਼ਰਤਾਂ ਇਹ ਹੈਗੀਆਂ ਕਿ ਤੁਹਾਡੇ ਕੋਲ ਜਿਹੜਾ ਇਹ ਕੰਮ ਹੋਣਾ ਬਹੁਤ ਜ਼ਰੂਰੀ ਆ, ਅਤੇ ਪਹਿਲਾਂ ਜੇਕਰ ਤੁਹਾਡੀ 9 ਮਹੀਨੇ ਦੀ ਸੰਜੋਨ ਉਹ ਤੁਹਾਡੇ ਕੋਲ ਹੈਗੀ ਆ, ਅਤੇ ਜੇਕਰ ਉਹ ਸੰਜੋਨ ਨੂੰ ਮੰਨ ਕੇ ਚੱਲੋ ਕਿ ਐਕਸਪਾਇਰ ਵੀ ਹੋ ਜਾਂਦੀ ਆ, 2 ਮਹੀਨੇ ਐਕਸਪਾਇਰ ਉਹ ਰਹਿ ਜਾਂਦੀ ਆ 60 ਦਿਨ ਦਾ ਜਿਹੜਾ ਉਹ ਟਾਈਮ ਦਿੱਤਾ ਗਿਆ ਸਰਕਾਰ ਵੱਲੋਂ, ਮਤਲਬ ਕਿ 2 ਮਹੀਨੇ, ਅਤੇ 2 ਮਹੀਨੇ ਜੇਕਰ ਉਹ ਐਕਸਪਾਇਰ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਤੁਸੀਂ ਕੋਈ ਨਵਾਂ ਮਾਲਕ ਲੱਭ ਕੇ ਜਿਹੜਾ ਆਪਣਾ ਕੰਮ ਦਾ ਕੰਟਰੈਕਟ ਕਰਾ ਸਕਦੇ ਆ 2 ਮਹੀਨੇ ਦੇ ਵਿੱਚ ਐਕਸਪਾਇਰ ਹੋਣ ਤੋਂ ਬਾਅਦ। ਅਤੇ ਉਹਦੇ ਲਈ ਤੁਹਾਨੂੰ ਕਿਸੇ ਦਮਾਂਦੇ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣਾ ਨਵਾਂ ਮਾਲਕ ਲੱਭੋ, ਉੱਥੇ ਕੰਮ ਦਾ ਕੰਟਰੈਕਟ ਕਰਾਓ ਅਤੇ ਉਹਦੇ ਸਾਰੇ ਜਿਹੜੇ ਉਹ ਡਾਕੂਮੈਂਟ ਨਾਲ ਲਾ ਕੇ ਆਪਣੀ ਸੰਜੋਨ ਨੂੰ ਜਿਹੜੀ ਜਮ੍ਹਾਂ ਕਰਾ ਦਿਓ, ਅਤੇ ਉਸ ਤੋਂ ਬਾਅਦ ਜਿਹੜੀ ਇਹ ਤੁਹਾਡੀ ਸੰਜੋਨ ਨੂੰ ਰੀਨਿਊ ਹੋ ਜਾਊਗੀ, ਜਿਹੜੀ ਕਿ ਇੱਕ ਬਹੁਤ ਵਧੀਆ ਗੱਲ ਆ ਜਿਹੜੇ ਆਪਣੇ ਵੀਰ ਭਰਾ 9 ਮਹੀਨੇ ਵਾਲੇ ਪੇਪਰਾਂ 'ਤੇ ਆ ਰਹੇ ਆ। ਕਿਉਂਕਿ ਅੱਗੇ ਜਦੋਂ ਵੀ 2024 ਦੇ ਵਿੱਚ ਜਾਂ ਇਸ ਤੋਂ ਪਹਿਲਾਂ ਜਿਹੜੇ ਪੇਪਰ ਭਰੇ ਜਾਂਦੇ ਸੀਗੇ, ਪਹਿਲਾਂ ਤਾਂ ਤੁਸੀਂ ਜਦੋਂ ਇਟਲੀ ਦੇ ਵਿੱਚ ਆਉਂਦੇ ਸੀਗੇ ਪਹਿਲਾਂ ਆਉਣ 'ਤੇ ਤੁਹਾਡੇ ਇੱਥੇ ਆ ਕੇ ਜਿਹੜੇ ਉਹ ਪੇਪਰ ਨਹੀਂ ਜਮ੍ਹਾਂ ਕਰਾਏ ਜਾਂਦੇ ਸੀਗੇ ਮਾਲਕਾਂ ਵੱਲੋਂ ਜਾਂ ਏਜੰਟਾਂ ਵੱਲੋਂ, ਅਤੇ ਹੁਣ ਪਹਿਲਾਂ ਵੀ ਪੇਪਰ ਜਮ੍ਹਾਂ ਹੋਣਗੇ ਅਤੇ ਦੂਜੀ ਵਾਰ ਤੁਹਾਨੂੰ ਜਿਹੜੀ ਆ ਫਿਰ ਸੰਜੋਨ ਨੂੰ ਇਹ ਮਿਲੂਗੀ। ਅਤੇ ਕਾਫ਼ੀ ਵੀਰਾਂ ਭਰਾਵਾਂ ਦਾ ਇੱਥੇ ਇਹ ਵੀ ਸਵਾਲ ਬਹੁਤ ਆਉਂਦਾ ਹੈ ਕਿ ਦੂਜੀ ਵਾਰ ਜਦੋਂ ਆਪਾਂ ਆਪਣੀ ਸੰਜੋਨ ਨੂੰ ਜਿਹੜੀ ਇਹ ਚੇਂਜ ਕਰਾਵਾਂਗੇ ਤਾਂ ਸਾਨੂੰ ਕਿਹੜੀ ਸੰਜੋਨ ਨੂੰ ਮਿਲੂਗੀ। ਅਤੇ ਇਹ ਡਿਪੈਂਡ ਕਰਦਾ ਹੈਗਾ ਜੀ ਤੁਹਾਡੇ ਕੰਮ ਦੇ ਕੰਟਰੈਕਟ ਦੇ ਉੱਤੇ, ਅਤੇ ਜੇਕਰ ਤੁਹਾਡਾ ਕੰਮ ਦਾ ਕੰਟਰੈਕਟ ਪੱਕਾ ਆ, ਮਤਲਬ ਕਿ ਫੀਸੋ ਜਿਹਨੂੰ ਆਪਾਂ ਕਹਿ ਦਿੰਦੇ ਇੰਦੀ ਤਰਮੀ ਨਾ ਤੋਂ ਕੰਟਰੈਕਟ, ਅਤੇ ਜੇਕਰ ਤੁਹਾਡਾ ਉਹ ਕੰਟਰੈਕਟ ਹੈ ਤਾਂ ਉੱਥੋਂ ਜਿਹੜਾ ਤੁਹਾਨੂੰ ਇਹ ਸੰਜੋਨ ਨੂੰ ਲਗਭਗ 2 ਸਾਲ ਦੀ ਵੀ ਮਿਲ ਸਕਦੀ ਆ। ਅਤੇ ਜੇ ਫਿਰ ਤੁਹਾਡੇ ਕੰਮ ਦਾ ਕੰਟਰੈਕਟ ਦੀ ਤਰਮੀ ਨਾ ਤੋਂ ਆ, ਜਿਹਦਾ ਮਤਲਬ ਹੁੰਦਾ ਆ ਜਿਹਨੂੰ ਤੁਸੀਂ ਸਾਲ ਬਾਅਦ ਜਿਹੜਾ ਚੇਂਜ ਕਰਾਉਣਾ ਹੁੰਦਾ ਆ, ਅਤੇ ਮੰਨ ਕੇ ਚੱਲੋ ਜੇਕਰ ਉਹ ਕੰਟਰੈਕਟ ਜਿਹੜਾ ਸ਼ੁਰੂ ਹੋਇਆ 1 ਜਨਵਰੀ 2024 ਤੋਂ ਲੈ ਕੇ ਅਤੇ ਉਹ 31 ਦਸੰਬਰ 2024 ਤੱਕ ਜਿਹੜਾ ਉਹ ਚੱਲਣਾ, ਅਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਰੀਨਿਊ ਕਰਵਾਉਣਾ ਪਊਗਾ ਉਸੇ ਮਾਲਕ ਕੋਲ, ਜਾਂ ਫਿਰ ਤੁਸੀਂ ਕਿਸੇ ਹੋਰ ਮਾਲਕ ਕੋਲ ਵੀ ਕਰਵਾ ਸਕਦੇ ਹਾਂ। ਅਤੇ ਜੇ ਫਿਰ ਤੁਹਾਡਾ ਦੀ ਤਰਮੀ ਨਾ ਤੋਂ ਕੀਤਾ ਹੈ ਕੰਟਰੈਕਟ, ਤਾਂ ਫਿਰ ਜਿਹੜਾ ਇਹ ਤੁਹਾਨੂੰ 1 ਸਾਲ ਦੀ ਸੰਜੋਨ ਨੂੰ ਮਿਲੂਗੀ, ਅਤੇ ਜੇ ਫਿਰ ਕੰਟਰੈਕਟ ਇਨ ਦੀ ਤਰਮੀ ਨਾ ਤੋਂ ਹੋਇਆ ਤਾਂ ਫਿਰ ਜਿਹੜਾ ਇਹ ਤੁਹਾਨੂੰ 2 ਸਾਲ ਦੀ ਸੰਜੋਨ ਨੂੰ ਮਿਲ ਸਕਦੀ ਆ। ਅਤੇ ਇਨ ਦੀ ਤਰਮੀ ਨਾ ਤੋਂ ਦਾ ਮਤਲਬ ਹੁੰਦਾ ਹੈਗਾ ਕਿ ਤੁਹਾਡਾ ਪੱਕਾ ਕੰਮ ਆ, ਅਤੇ ਉਹਦੇ ਹਿਸਾਬ ਦੇ ਨਾਲ ਫਿਰ ਤੁਹਾਨੂੰ ਜਿਹੜੀ ਇਹ 2 ਸਾਲ ਦੀ ਸੰਜੋਨ ਨੂੰ ਮਿਲ ਜਾਂਦੀ ਆ। ਅਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਏਜੰਟਾਂ ਦੀ ਗੱਲ ਕਰ ਲੈਂਦੇ ਹਾਂ, ਅਤੇ ਉਸ ਤੋਂ ਬਾਅਦ ਤੁਹਾਡੇ ਕਮੈਂਟਾਂ ਦਾ ਜਿਹੜਾ ਜਵਾਬ ਦੇਵਾਂਗੇ। ਅਤੇ ਅੱਜ ਕੱਲ੍ਹ ਪੇਪਰਾਂ ਦੀ ਅਪਡੇਟ ਘੱਟ ਆਉਂਦੀ ਆ, ਅਤੇ ਏਜੰਟਾਂ ਦੀ ਅਪਡੇਟ ਜਿਹੜੀ ਇਹ ਜ਼ਿਆਦਾ ਆਉਂਦੀ ਆ, ਕਿਉਂਕਿ ਏਜੰਟ ਲਗਾਤਾਰ ਇੰਡੀਆ ਦੇ ਵਿੱਚ ਜੇ ਆਪਾਂ ਦੇਖ ਲਈਏ ਤਾਂ ਬਹੁਤ ਸਾਰੇ ਪੈਸੇ ਲੈ ਰਹੇ ਆ ਅਪੁਆਇੰਟਮੈਂਟਾਂ ਦੇ, ਜਾਂ
ਅਤੇ ਅਪੁਆਇੰਟਮੈਂਟ ਜਿਹੜੀ ਉਹ ਤੁਸੀਂ ਬਿਲਕੁਲ BFS ਗਲੋਬਲ ਇਟਲੀ ਵਾਲੀ ਸਾਈਟ ਤੋਂ ਜਿਹੜੀ ਚੱਕ ਸਕਦੇ ਆ। ਅਤੇ ਉੱਥੇ ਅੰਬੈਸੀ ਵਾਲਿਆਂ ਨੇ ਬਿਲਕੁਲ ਕਲੀਅਰ ਕਰਕੇ ਲਿਖਿਆ ਹੈ ਕਿ ਅਪੁਆਇੰਟਮੈਂਟ ਲੈਣ ਦੇ ਲਈ ਤੁਹਾਨੂੰ ਕਿਸੇ ਨੂੰ ਵੀ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਤੁਸੀਂ ਅਪੁਆਇੰਟਮੈਂਟ ਜਿਹੜੀ ਇਹ ਆਪਣੇ ਆਪ ਵੀ ਫ੍ਰੀ 'ਚ ਬੁੱਕ ਕਰ ਸਕਦੇ ਆ। ਪਰ ਇੱਥੇ ਹਜੇ ਵੀ ਕਾਫੀ ਆਪਣੇ ਵੀਰ ਭਰਾ ਇੰਡੀਆ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਅਤੇ ਉਹ ਏਜੰਟਾਂ ਦੇ ਕੋਲ ਫਸ ਜਾਂਦੇ ਆ, ਅਤੇ ਏਜੰਟ ਫਿਰ ਉਹਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਆ। ਅਤੇ ਜਿਵੇਂ ਕਿ ਹੁਣ ਅਪੁਆਇੰਟਮੈਂਟਾਂ ਕੈਂਸਲ ਹੋਣ ਦਾ ਵੀ ਕਾਫੀ ਰੌਲਾ ਚੱਲਿਆ ਸੀਗਾ, ਅਤੇ ਪਹਿਲਾਂ ਤਾਂ ਏਜੰਟ ਅਪੁਆਇੰਟਮੈਂਟ ਬੁੱਕ ਕਰਨ ਦੇ ਪੈਸੇ ਲੈ ਲੈਂਦੇ ਆ, ਅਤੇ ਉਸ ਤੋਂ ਬਾਅਦ ਜਦੋਂ ਅਪੁਆਇੰਟਮੈਂਟ ਕੈਂਸਲ ਹੋ ਜਾਂਦੀ ਆ ਅਤੇ ਬਾਅਦ ਦੇ ਵਿੱਚ ਫਿਰ ਪੈਸੇ ਮੰਗਣ ਲੱਗ ਪੈਂਦੇ ਆ। ਅਤੇ ਇੱਥੇ ਅੰਬੈਸੀ ਵਾਲਿਆਂ ਦੀ ਵੀ ਕਾਫੀ ਵੱਡੀ ਗਲਤੀ ਆ, ਕਿਉਂਕਿ ਉਹ ਜਦੋਂ ਵੀ ਕਿਸੇ ਦੀ ਅਪੁਆਇੰਟਮੈਂਟ ਰਿਜੈਕਟ ਹੁੰਦੀ ਆ ਤਾਂ ਉਹਦੇ ਨਾਲ ਉਹਦਾ ਨੇਮ ਜਾਂ ਫਿਰ ਰੈਫਰੈਂਸ ਨੰਬਰ ਜਿਹੜਾ ਉਹ ਨਹੀਂ ਸੈਂਡ ਕਰਦੇ, ਅਤੇ ਏਜੰਟ ਕੀ ਕਰਦੇ ਆ ਉਹੀ ਅੱਗੇ ਚਾਰਾਂ ਪੰਜਾਂ ਜਣਿਆਂ ਨੂੰ ਦਿਖਾ ਕੇ ਕਹਿ ਦਿੰਦੇ ਆ ਕਿ ਤੁਹਾਡੀ ਅਪੁਆਇੰਟਮੈਂਟ ਜਿਹੜੀ ਉਹ ਕੈਂਸਲ ਹੋ ਗਈ ਆ ਅਤੇ ਹੁਣ ਸਾਨੂੰ ਪੈਸੇ ਦੇ ਦਿਓ, ਫਿਰ ਤੁਹਾਨੂੰ ਅਪੁਆਇੰਟਮੈਂਟ ਜਿਹੜੀ ਉਹ ਮਿਲ ਜਾਊਗੀ। ਅਤੇ ਸਾਡਾ ਕੰਮ ਹੈਗਾ ਜੀ ਤੁਹਾਨੂੰ ਦੱਸਣਾ, ਅਤੇ ਇੱਕ ਵਾਰ ਆਪਾਂ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਅਪੁਆਇੰਟਮੈਂਟ ਆ ਤੁਸੀਂ BFS ਗਲੋਬਲ ਇਟਲੀ ਵਾਲੀ ਜਿਹੜੀ ਸਾਈਟ ਆ ਉੱਥੇ ਜਾ ਕੇ ਅਤੇ ਉੱਥੇ ਜਿਹੜੀ ਤੁਸੀਂ ਇਹ ਆਪਣੀ ਅਪੁਆਇੰਟਮੈਂਟ ਬੁੱਕ ਕਰ ਸਕਦੇ ਆ ਬਿਲਕੁਲ ਫ੍ਰੀ, ਅਤੇ ਕੋਈ ਵੀ ਪੈਸਾ ਤੁਹਾਡਾ ਨਹੀਂ ਲੱਗਦਾ। ਹਜੇ ਅਪੁਆਇੰਟਮੈਂਟਾਂ ਵੈਸੇ ਤਾਂ ਨਹੀਂ ਓਪਨ ਹੋਈਆਂ, ਪਰ 15 ਦਿਨ ਵਾਲੀ ਅਪੁਆਇੰਟਮੈਂਟ ਜਿਹੜੀ ਉਹ ਉੱਥੇ ਓਪਨ ਰਹਿੰਦੀ ਆ। ਅਤੇ ਜੇਕਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋਣ ਨੂੰ 15 ਦਿਨ ਜਾਂ 15 ਦਿਨ ਤੋਂ ਘੱਟ ਰਹਿ ਗਏ ਆ ਤਾਂ ਤੁਸੀਂ ਜਿਹੜੀ ਉੱਥੇ ਜਾ ਕੇ ਆਪਣੀ ਅਪੁਆਇੰਟਮੈਂਟ ਬਿਨਾਂ ਕਿਸੇ ਨੂੰ ਪੈਸੇ ਦਿੱਤੇ ਉੱਥੇ ਬੁੱਕ ਕਰ ਸਕਦੇ ਆ। ਅਤੇ ਕਈ ਵੀਰਾਂ ਦਾ ਇਹ ਵੀ ਬਹੁਤ ਸਵਾਲ ਆਉਂਦਾ ਹੈ ਕਿ ਸਾਨੂੰ ਜਿਹੜਾ ਰੈਫਰੈਂਸ ਨੰਬਰ ਮਿਲ ਚੁੱਕਾ ਹੈ, ਕੀ ਆਪਾਂ ਜਿਹੜੀ ਇਹ ਅਪੁਆਇੰਟਮੈਂਟ ਦੁਬਾਰਾ 'ਚ ਆਪਣੀ ਬੁੱਕ ਕਰ ਸਕਦੇ ਹਾਂ? ਅਤੇ ਇੱਦਾਂ ਦੀ ਗਲਤੀ ਤੁਸੀਂ ਨਾ ਕਰਿਓ, ਅਤੇ ਨਾ ਹੀ ਤਾਂ ਤੁਹਾਡੀ ਉੱਥੇ ਅਪੁਆਇੰਟਮੈਂਟ ਜਿਹੜੀ ਉਹ ਬੁੱਕ ਹੋਣੀ ਆ, ਕਿਉਂਕਿ ਜਦੋਂ ਤੁਹਾਡੀ ਪਹਿਲੀ ਅਪੁਆਇੰਟਮੈਂਟ ਕੈਂਸਲ ਹੋਣੀ ਆ ਅਤੇ ਉਸ ਤੋਂ ਬਾਅਦ ਤੁਸੀਂ ਜਾ ਕੇ ਆਪਣੀ ਨਵੀਂ ਅਪੁਆਇੰਟਮੈਂਟ ਜਿਹੜੀ ਉਹ ਬੁੱਕ ਕਰ ਸਕਦੇ ਆ। ਅਤੇ ਇੱਥੇ ਜਿਹੜੇ ਆਪਣੇ ਵੀਰਾਂ ਦੀਆਂ ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਅਤੇ ਉਹਨਾਂ ਦੇ ਵੱਲੋਂ ਇਹ ਵੀ ਬਹੁਤ ਸਵਾਲ ਆ ਰਿਹਾ ਹੈਗਾ ਕਿ ਸਾਨੂੰ ਅਪੁਆਇੰਟਮੈਂਟ ਬੁੱਕ ਕਰਨ ਦੇ ਲਈ ਅੰਬੈਸੀ ਵੱਲੋਂ ਦੁਬਾਰਾ ਕੋਈ ਵੀ ਜਿਹੜੀ ਉਹ ਮੇਲ ਨਹੀਂ ਭੇਜੀ ਗਈ। ਅਤੇ ਇੱਥੇ ਜੇਕਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋ ਚੁੱਕਾ ਹੈ, ਫਿਰ ਤੁਸੀਂ ਜਿਹੜਾ 15 ਦਿਨ ਵਾਲੀ ਅਪੁਆਇੰਟਮੈਂਟ ਦੇ ਵਿੱਚ ਬੁੱਕ ਕਰਕੇ ਦੇਖ ਸਕਦੇ ਆ। ਜੇ ਫਿਰ ਉੱਥੋਂ ਵੀ ਤੁਹਾਡੀ ਅਪੁਆਇੰਟਮੈਂਟ ਨਹੀਂ ਬੁੱਕ ਹੋ ਰਹੀ ਤਾਂ ਫਿਰ ਤੁਸੀਂ ਵੇਟ ਕਰੋ, ਅੰਬੈਸੀ ਵਾਲੇ ਜਿਹੜਾ ਤੁਹਾਨੂੰ ਇਹ ਮੇਲ ਜ਼ਰੂਰ ਭੇਜਣਗੇ, ਕਿਉਂਕਿ ਕਾਫੀ ਆਪਣੇ ਵੀਰਾਂ ਭਰਾਵਾਂ ਨੇ ਪਹਿਲਾਂ ਇੱਦਾਂ ਕੀਤੀ ਸੀਗੀ, ਉਹਨਾਂ ਨੇ ਵੇਟ ਕੀਤੀ ਅਤੇ ਕੁਝ ਕੁ ਸਮਾਂ ਬਾਅਦ ਜਿਹੜਾ ਅੰਬੈਸੀ ਵਾਲੇ ਨੇ ਉਹਨਾਂ ਨੂੰ ਫਿਰ ਮੇਲ ਕੀਤੀ ਆ ਕਿ ਤੁਸੀਂ ਆਪਣੀ ਅਪੁਆਇੰਟਮੈਂਟ ਜਿਹੜੀ ਹੈ ਦੁਬਾਰਾ 'ਚ ਹੀ ਬੁੱਕ ਕਰ ਸਕਦੇ ਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅਪੁਆਇੰਟਮੈਂਟ ਬੁੱਕ ਕੀਤੀ ਅਤੇ ਅਪੁਆਇੰਟਮੈਂਟ ਜਿਹੜੀ ਉਹਨਾਂ ਨੂੰ ਮਿਲ ਗਈ ਸੀਗੀ। ਅਤੇ ਇੱਥੇ ਜੇਕਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋਣ ਨੂੰ ਹਜੇ ਸਮਾਂ ਪਿਆ ਆ ਤਾਂ ਤੁਸੀਂ ਬਿਲਕੁਲ ਵੇਟ ਕਰੋ, ਅਤੇ ਹਜੇ ਤੁਸੀਂ 15 ਦਿਨ ਵਾਲੀ ਵੀ ਅਪੁਆਇੰਟਮੈਂਟ ਜਿਹੜੀ ਉਹ ਨਾ ਫਿਲ ਕਰਿਓ, ਅਤੇ ਕੁਝ ਕੁ ਸਮਾਂ ਤੁਸੀਂ ਵੇਟ ਕਰ ਸਕਦੇ ਆ। ਅੰਬੈਸੀ ਵੱਲੋਂ ਤੁਹਾਨੂੰ ਜਿਹੜੀ ਮੇਲ ਆ ਜਾਣੀ ਹੈ ਕਿ ਤੁਸੀਂ ਆਪਣੀ ਅਪੁਆਇੰਟਮੈਂਟ ਜਿਹੜੀ ਇਹ ਦੁਬਾਰਾ 'ਚ ਬੁੱਕ ਕਰ ਸਕਦੇ ਆ। ਅਤੇ ਜੇਕਰ ਤੁਹਾਨੂੰ ਬਾਈ ਚਾਂਸ ਉਹ ਮੇਲ ਨਹੀਂ ਵੀ ਆਉਂਦੀ, ਜੇਕਰ ਅੱਗੇ ਜਾ ਕੇ ਅਪੁਆਇੰਟਮੈਂਟਾਂ ਓਪਨ ਹੁੰਦੀਆਂ ਤਾਂ ਤੁਸੀਂ ਉਹਦੇ ਵਿੱਚ ਫਿਲ ਕਰ ਸਕਦੇ ਆ। ਅਤੇ ਜੇ ਫਿਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋ ਰਿਹਾ ਆ, 15 ਦਿਨ ਜਾਂ 15 ਦਿਨ ਤੋਂ ਘੱਟ ਰਹਿ ਗਿਆ, ਤਾਂ ਫਿਰ ਤੁਸੀਂ ਆਪਣੀ ਜਿਹੜੀ ਇਹ 15 ਦਿਨ ਵਾਲੀ ਅਪੁਆਇੰਟਮੈਂਟ ਵੀ ਬੁੱਕ ਕਰ ਸਕਦੇ ਆ। ਅਤੇ ਇੱਥੇ ਜਿਹੜੇ ਵੀ ਆਪਣੇ ਵੀਰ ਭਰਾ ਇਟਲੀ ਨੂੰ ਆ ਰਹੇ ਆ ਅਤੇ ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ ਕਿ ਇੱਥੇ ਆ ਕੇ ਤੁਹਾਨੂੰ ਇਟਾਲੀਅਨ ਲੈਂਗੁਏਜ ਜਿਹੜੀ ਆਉਣੀ ਉਹ ਬਹੁਤ ਜ਼ਰੂਰੀ ਆ। ਅਤੇ ਇਸ ਕਰਕੇ ਜਿਹੜੇ ਵੀ ਆਪਣੇ ਵੀਰ ਭਰਾ ਇਟਲੀ ਦੇ ਵਿੱਚ ਆ ਜਾਂ ਫਿਰ ਇਟਲੀ ਤੋਂ ਬਾਹਰ ਆ ਜਿਨ੍ਹਾਂ ਨੇ ਹਜੇ ਇਟਲੀ ਨੂੰ ਆਉਣਾ ਆ, ਅਤੇ ਉਹਨਾਂ ਦੇ ਲਈ ਆਪਾਂ ਇੱਕ ਲੈਂਗੁਏਜ ਵਾਲਾ ਸਪੈਸ਼ਲ ਚੈਨਲ ਬਣਾਇਆ ਜਿਹਦਾ ਨਾਮ ਹੈਗਾ ਜੀ ਇਟਾਲੀਅਨ ਪੰਜਾਬੀ। ਅਤੇ ਉਸ ਚੈਨਲ ਦੇ ਉੱਤੋਂ ਤੁਸੀਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਦੇ ਵਿੱਚ ਸਿੱਖ ਸਕਦੇ ਆ ਬਿਲਕੁਲ ਫ੍ਰੀ। ਅਤੇ ਉਸ ਚੈਨਲ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਅਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ। ਅਤੇ ਇਸ ਤੋਂ ਬਾਅਦ ਹੁਣ ਕਾਫੀ ਆਪਣੇ ਵੀਰ ਭਰਾ ਜਿਨ੍ਹਾਂ ਦੇ ਕਮੈਂਟ ਆ ਅਤੇ ਹੁਣ ਆਪਾਂ ਉਹਨਾਂ ਦੇ ਕਮੈਂਟਾਂ ਦੇ ਜਵਾਬ ਦੇਵਾਂਗੇ। ਅਤੇ ਇੱਥੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਰਾਜਾ ਸ਼ਰਮਾ ਵੱਲੋਂ, ਕਹਿੰਦੇ ਵੀਰ ਮੇਰਾ ਨੂਲਾ ਉਸਤਾ 18 ਅਕਤੂਬਰ ਨੂੰ ਕਹਿੰਦੇ ਖਤਮ ਹੋਣ ਵਾਲਾ ਹੈ, ਕਹਿੰਦੇ ਵੈੱਬ ਫੋਰਮ ਸਬਮਿਸ਼ਨ ਨਹੀਂ ਹੋ ਰਿਹਾ, ਕਹਿੰਦੇ ਮੇਲ ਵੀ ਕੀਤੀ ਸੀਗੀ ਬਟ ਕਹਿੰਦੇ ਕੋਈ ਰਿਸਪੋਂਸ ਕਹਿੰਦੇ ਨਹੀਂ ਦੇ ਰਹੇ ਅੰਬੈਸੀ ਵਾਲੇ, ਅਤੇ ਕਹਿੰਦੇ ਕਾਲ ਵੀ ਕੀਤੀ ਸੀਗੀ ਪਰ ਉਹ ਕੋਈ ਵੀ ਜਿਹੜਾ ਇਹ ਰਿਸਪੋਂਸ ਨਹੀਂ ਦੇ ਰਹੇ ਅੰਬੈਸੀ ਵਾਲੇ, ਅਤੇ ਕਹਿੰਦੇ 6 ਮੰਥ ਪੂਰੇ ਹੋ ਜਾਣ ਤੋਂ ਬਾਅਦ ਕਹਿੰਦੇ ਅਪੁਆਇੰਟਮੈਂਟ ਮਿਲ ਸਕਦੀ ਆ ਜਾਂ ਨਹੀਂ। ਅਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡੀ ਅਪੁਆਇੰਟਮੈਂਟ ਬੁੱਕ ਹੋ ਚੁੱਕੀ, ਉਹ ਤੁਹਾਨੂੰ ਰੈਫਰੈਂਸ ਨੰਬਰ ਮਿਲ ਚੁੱਕਾ ਆ, ਫਿਰ ਭਾਵੇਂ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਵੀ ਹੋ ਜਾਵੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਅਪੁਆਇੰਟਮੈਂਟ ਜਿਹੜੀ ਹੈ ਤੁਹਾਨੂੰ ਜ਼ਰੂਰ ਮਿਲ ਜਾਣੀ ਆ। ਅਤੇ ਜੇਕਰ ਤੁਹਾਡੀ ਅਪੁਆਇੰਟਮੈਂਟ ਰਿਜੈਕਟ ਵੀ ਹੋ ਜਾਂਦੀ ਆ, ਨੂਲਾ ਉਸ ਦਾ ਐਕਸਪਾਇਰ ਹੋ ਚੁੱਕਾ ਹੈ, ਤਾਂ ਵੀ ਤੁਸੀਂ ਅਪੁਆਇੰਟਮੈਂਟ ਜਿਹੜੀ ਹੈ ਦੁਬਾਰਾ 'ਚ ਹੀ ਬੁੱਕ ਕਰ ਸਕਦੇ ਆ। ਪਰ ਇੱਥੇ ਜੇਕਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋ ਜਾਂਦਾ, ਤੁਸੀਂ ਇੱਕ ਵਾਰ ਵੀ ਜਿਹੜਾ ਵੈੱਬ ਫੋਰਮ ਨਹੀਂ ਫਿਲ ਕੀਤਾ, ਤਾਂ ਫਿਰ ਤੁਹਾਨੂੰ ਜਿਹੜੀ ਇਹ ਅਪੁਆਇੰਟਮੈਂਟ ਨਹੀਂ ਮਿਲਦੀ। ਇਸ ਕਰਕੇ ਨੂਲਾ ਉਸ ਦਾ ਐਕਸਪਾਇਰ ਹੋਣ ਤੋਂ ਪਹਿਲਾਂ ਜਿਹੜਾ ਇੱਕ ਵਾਰ ਵੈੱਬ ਫੋਰਮ ਭਰਨਾ ਜਿਹੜਾ ਇਹ ਬਹੁਤ ਜ਼ਰੂਰੀ ਆ। ਅਤੇ ਜੇਕਰ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਹੋ ਰਿਹਾ ਤਾਂ ਤੁਸੀਂ 15 ਦਿਨ ਵਾਲੀ ਜਿਹੜੀ ਇਹ ਅਪੁਆਇੰਟਮੈਂਟ ਬੁੱਕ ਕਰ ਸਕਦੇ ਆ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਵਾਲੀਆ ਹਨੀ ਹਰਪ੍ਰੀਤ,
ਅਤੇ ਜੇਕਰ ਆਪਾਂ ਇਸ ਮਹੀਨੇ ਦੇਖ ਲਈਏ ਤਾਂ ਕਾਫੀ ਘੱਟ ਚਾਂਸ ਆ ਅਪੁਆਇੰਟਮੈਂਟਾਂ ਓਪਨ ਹੋਣ ਦੇ। ਅਤੇ ਬਾਕੀ ਜਦੋਂ ਵੀ ਕੋਈ ਵੀ ਅਪਡੇਟ ਆਉਂਦੀ ਆ ਅਪੁਆਇੰਟਮੈਂਟਾਂ ਨੂੰ ਲੈ ਕੇ ਤਾਂ ਆਪਾਂ ਜਿਹੜੀ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਅਤੇ ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲੇ ਬਟਨ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰਕੇ ਰੱਖਿਓ ਤਾਂ ਜੋ ਕੋਈ ਵੀ ਅਪਡੇਟ ਜਿਹੜੀ ਉਹ ਤੁਸੀਂ ਮਿਸ ਨਾ ਕਰ ਸਕੋ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨਪ੍ਰੀਤ ਸ਼ੇਰਗਿੱਲ ਵੱਲੋਂ, ਕਹਿੰਦੇ ਵੀਨ ਕਨਵਰਸਿਓਨੇ ਵਾਲੇ ਦਮਾਂਦੇ ਵਾਲੇ ਕਦੋਂ ਕਹਿੰਦੇ ਪੇਪਰ ਓਪਨ ਹੋਣੇ ਆ। ਅਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਨਵੇਂ ਰੂਲ ਦੇ ਹਿਸਾਬ ਦੇ ਨਾਲ ਤੁਹਾਨੂੰ ਕੋਈ ਵੀ ਦਮਾਂਦਾ ਕਰਨ ਦੀ ਜਿਹੜੀ ਉਹ ਨਹੀਂ ਲੋੜ ਹੈਗੀ। ਅਤੇ ਜੇਕਰ ਤੁਸੀਂ ਆਪਣੇ ਪੇਪਰ ਚੇਂਜ ਕਰਾਉਣੇ ਆ 9 ਮਹੀਨੇ ਵਾਲੇ ਤੋਂ ਸਾਲ ਵਾਲੀ ਸੰਜੋਨ ਉਹਦੇ ਵਿੱਚ, ਤਾਂ ਤੁਸੀਂ ਜਿਹੜਾ ਸਿੱਧਾ ਕੋਈ ਹੋਰ ਮਾਲਕ ਲੱਭ ਕੇ ਤੁਸੀਂ ਆਪਣਾ ਕੰਮ ਦਾ ਜਿਹੜਾ ਉਹ ਕੰਟਰੈਕਟ ਕਰਾ ਸਕਦੇ ਆ, ਅਤੇ ਉਹਦੇ ਨਾਲ ਜਿਹੜੀ ਇਹ ਤੁਹਾਡੀ ਸੰਜੋਨ ਉਹ ਚੇਂਜ ਹੋ ਜਾਊਗੀ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਹਿਜਪਾਲ ਗੇਮਿੰਗ, ਅਤੇ ਕਹਿੰਦੇ ਜੰਟ ਤਾਂ ਹੁਣ ਵੀ ਕਰਨੇ ਪੈਣੇ ਆ। ਹਾਂਜੀ ਬਿਲਕੁਲ ਸਹੀ ਗੱਲ ਆ, ਜੰਟ ਜਿਹੜੇ ਕਰਨੇ ਪੈਣੇ ਆ, ਕਿਉਂਕਿ ਹਜੇ ਆਪਣੇ ਵੀਰ ਭਰਾ ਇੱਦਾਂ ਦੇ ਵੀ ਇੰਡੀਆ ਦੇ ਵਿੱਚ ਹੈਗੇ ਆ ਜਿਨ੍ਹਾਂ ਕੋਲ ਫ੍ਰੀ ਵਾਲੀ ਅਪੁਆਇੰਟਮੈਂਟ ਜਿਹੜੀ ਆ ਉਹ ਵੀ ਨਹੀਂ ਚੱਕੀ ਜਾ ਰਹੀ, ਅਤੇ ਇਟਲੀ ਦੇ ਪੇਪਰ ਭਰਾਉਣੇ ਤਾਂ ਬਹੁਤ ਦੂਰ ਦੀ ਗੱਲ ਆ, ਹਜੇ ਅਪੁਆਇੰਟਮੈਂਟਾਂ ਜਿਹੜੀਆਂ ਉਹ ਵੀ ਚੱਕਣੀਆਂ ਮੁਸ਼ਕਲ ਹੋਈਆਂ ਆ, ਉਹ ਵੀ ਫ੍ਰੀ 'ਚ ਮਿਲਦੀਆਂ ਆ। ਅਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਸਾਰੇ ਵੀਰਾਂ ਭਰਾਵਾਂ ਤੱਕ ਜਾਣਕਾਰੀ ਜਿਹੜੀ ਉਹ ਪਹੁੰਚੇ ਤਾਂ ਜੋ ਕੋਈ ਵੀ ਵੀਰ ਏਜੰਟਾਂ ਦੇ ਧੱਕੇ ਨਾ ਚੜ੍ਹੇ, ਕਿਉਂਕਿ ਬਾਅਦ ਦੇ ਵਿੱਚ ਇਹ ਏਜੰਟ ਕਾਫੀ ਖੱਜਲ ਕਰਦੇ ਆ ਕਾਫੀ ਆਪਣੇ ਵੀਰਾਂ ਭਰਾਵਾਂ ਨੂੰ, ਅਤੇ ਸਾਡੇ ਤੱਕ ਬਹੁਤ ਸਾਰੇ ਵੀਰ ਭਰਾ ਜਿਹੜੇ ਉਹ ਪਹੁੰਚ ਕਰਦੇ ਆ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਅਜੇ ਬਰਾਮ ਵੱਲੋਂ, ਅਤੇ ਕਹਿੰਦੇ ਹੈਗੇ ਆ ਜਲੰਧਰ ਕਹਿੰਦੇ ਕਦੋਂ ਓਪਨ ਹੋਣਗੀਆਂ ਅਪੁਆਇੰਟਮੈਂਟਾਂ। ਅਤੇ ਅਪੁਆਇੰਟਮੈਂਟਾਂ ਦੀ ਗੱਲ ਕਰ ਲਈਏ, ਅਪੁਆਇੰਟਮੈਂਟਾਂ ਜਿਹੜੀਆਂ ਇਹ ਮਿਲ ਰਹੀਆਂ ਪਰ ਹਜੇ ਅਪੁਆਇੰਟਮੈਂਟਾਂ ਜਿਹੜੀਆਂ ਅਗਲੀਆਂ ਓਪਨ ਹੋਣੀਆਂ ਉਹਦੇ ਬਾਰੇ ਕੋਈ ਵੀ ਅਪਡੇਟ ਜਿਹੜੀ ਇਹ ਨਹੀਂ ਆ ਰਹੀ, ਅਤੇ ਹਜੇ ਥੋੜ੍ਹਾ ਜਿਹਾ ਸਮਾਂ ਲੱਗ ਸਕਦਾ, ਤੁਸੀਂ ਵੇਟ ਕਰੋ, ਜਦੋਂ ਵੀ ਕੋਈ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਜਿਹੜਾ ਹੈਗਾ ਉਹ ਹੈਗਾ ਜੀ ਨਰਿੰਦਰ ਵੱਲੋਂ, ਕਹਿੰਦੇ ਵੀ ਸਾਡਾ ਕਹਿੰਦੇ ਜਿਹੜਾ ਰੈਫਰੈਂਸ ਨੰਬਰ ਹੈ ਉਹ ਹੈਗਾ ਆ 96,948, ਕਹਿੰਦੇ ਸਾਨੂੰ ਕੋਈ ਵੀ ਅੰਬੈਸੀ ਵੱਲੋਂ ਜਿਹੜੀ ਉਹ ਮੇਲ ਨਹੀਂ ਆਈ। ਅਤੇ ਇੱਥੇ ਜੇਕਰ ਤੁਹਾਨੂੰ ਕੋਈ ਵੀ ਮੇਲ ਨਹੀਂ ਆਈ ਅੰਬੈਸੀ ਵੱਲੋਂ ਤਾਂ ਹਜੇ ਤੁਸੀਂ ਵੇਟ ਕਰੋ, ਕਿਉਂਕਿ ਅਪੁਆਇੰਟਮੈਂਟਾਂ ਜਿਹੜੀਆਂ ਇਹ ਬਹੁਤ ਸਲੋ ਪ੍ਰੋਸੈਸ ਚੱਲ ਰਿਹਾ ਹੈ ਕਲੀਅਰ ਹੋਣ ਦਾ। ਅਤੇ ਅਪੁਆਇੰਟਮੈਂਟਾਂ ਦੀ ਪਹਿਲਾਂ ਜਿਹੜੀ ਅਪਡੇਟ ਆ ਰਹੀ ਸੀਗੀ ਉਹ 70 ਤੋਂ ਲੈ ਕੇ 75,000 ਤੱਕ ਜਿਹੜੀਆਂ ਅਪੁਆਇੰਟਮੈਂਟਾਂ ਮਿਲ ਰਹੀਆਂ ਸੀਗੀਆਂ, ਪਰ ਹੁਣ ਹਜੇ ਅਪੁਆਇੰਟਮੈਂਟਾਂ ਦੀ ਕੋਈ ਵੀ ਅਪਡੇਟ ਜਿਹੜੀ ਉਹ ਨਹੀਂ ਆ ਰਹੀ ਨਵੀਆਂ ਅਪੁਆਇੰਟਮੈਂਟਾਂ ਦੀ, ਅਤੇ ਹਜੇ ਉਹਨਾਂ ਬਿਨਾਂ ਭਰਾਵਾਂ ਨੂੰ ਹੀ ਅਪੁਆਇੰਟਮੈਂਟਾਂ ਮਿਲ ਰਹੀਆਂ ਜਿਨ੍ਹਾਂ ਦੀ ਅਪੁਆਇੰਟਮੈਂਟ ਮਿਸਮੈਚ ਹੋਣ ਦੇ ਕਰਕੇ ਰਿਜੈਕਟ ਹੋਈ ਸੀਗੀ। ਅਤੇ ਬਾਕੀ ਵੇਟ ਕਰੋ, ਜਲਦੀ ਜਦੋਂ ਵੀ ਕੋਈ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਅਤੇ ਜੇਕਰ ਕਿਸੇ ਵੀ ਵੀਰ ਭਰਾ ਨੂੰ ਅਪੁਆਇੰਟਮੈਂਟ ਮਿਲਦੀ ਹੈ ਤਾਂ ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਆ ਕਮੈਂਟਾਂ ਦੇ ਰਾਹੀਂ, ਤਾਂ ਜੋ ਹੋਰ ਵੀ ਵੀਰਾਂ ਭਰਾਵਾਂ ਨੂੰ ਜਿਹੜੀ ਉਹ ਇਨਫੋਰਮੇਸ਼ਨ ਮਿਲ ਸਕੇ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਬੱਬੂ ਬਿਰਕ ਵੱਲੋਂ, ਕਹਿੰਦੇ ਸਰ 26 ਜੁਲਾਈ ਵਾਲਿਆਂ ਨੂੰ ਕਹਿੰਦੇ ਕੋਈ ਵੀ ਜਿਹੜੀ ਇਹ ਮੇਲ ਨਹੀਂ ਆ ਰਹੀ, ਕਹਿੰਦੇ 1 ਮਹੀਨਾ ਹੋ ਚੁੱਕਾ ਆ ਅਪੁਆਇੰਟਮੈਂਟ ਰਿਜੈਕਟ ਹੋਈ ਨੂੰ ਮਿਸਮੈਚ ਹੋਣ ਦੇ ਕਰਕੇ। ਅਤੇ ਜੇਕਰ ਤੁਹਾਨੂੰ ਜ਼ਿਆਦਾ ਸਮਾਂ ਹੋ ਚੁੱਕਾ ਹੈ ਤਾਂ ਤੁਸੀਂ ਆਪਣੀ 15 ਦਿਨ ਵਾਲੀ ਜਿਹੜੀ ਇਹ ਅਪੁਆਇੰਟਮੈਂਟ ਫਿਲ ਕਰ ਸਕਦੇ ਆ। ਅਤੇ ਕਈ ਵੀਰ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਦੀ ਮਿਸਮੈਚ ਹੋਣ ਦੇ ਕਰਕੇ ਰਿਜੈਕਟ ਹੋਈ ਸੀਗੀ, ਅਤੇ ਉਹਨਾਂ ਨੇ ਆਪਣਾ ਵੈਬ ਫਾਰਮ ਜਿਹੜਾ ਇਹ 15 ਦਿਨ ਵਾਲਾ ਫਿਲ ਕੀਤਾ, ਅਤੇ ਉਹਨਾਂ ਨੂੰ ਕਾਫੀ ਵੀਰਾਂ ਭਰਾਵਾਂ ਨੂੰ ਜਿਹੜੀ ਅਪੁਆਇੰਟਮੈਂਟ ਇਸ ਤਰੀਕੇ ਨਾਲ ਵੀ ਮਿਲੀ ਆ। ਅਤੇ ਤੁਹਾਨੂੰ ਵੀ ਜੇਕਰ ਨਹੀਂ ਮੇਲ ਆਈ ਤਾਂ ਤੁਸੀਂ ਆਪਣਾ 15 ਦਿਨ ਵਾਲਾ ਜਿਹੜਾ ਇਹ ਵੈਬ ਫਾਰਮ ਫਿਲ ਕਰਕੇ ਦੇਖ ਸਕਦੇ ਆ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮੌਨਸਟਰ ਜਿੰਮ ਵੱਲੋਂ, ਕਹਿੰਦੇ ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ ਜੀ, ਕਹਿੰਦੇ ਭਾਅ ਜੀ ਜੇ ਐਗਰੀਕਲਚਰ ਸੀਜ਼ਨਲ ਜਿਹੜਾ ਕੰਟਰੈਕਟ ਆ ਕਹਿੰਦੇ ਜੇ ਖਤਮ ਹੋ ਜਾਵੇ ਤਾਂ ਆਪਾਂ ਅਗਲਾ ਕਹਿੰਦੇ ਕੰਟਰੈਕਟ ਕਿਤੇ ਵੀ ਕਰਾ ਸਕਦੇ ਹਾਂ। ਕਹਿੰਦੇ ਜਿੱਦਾਂ ਕਿ ਕਿਸੇ ਰੈਸਟੋਰੈਂਟ ਦੇ ਵਿੱਚ ਜਾਂ ਫਿਰ ਸ਼ੋਪ ਜਾਂ ਫਿਰ ਐਗਰੀਕਲਚਰ ਦੇ ਨਾਲ ਜਿਹੜੇ ਸੰਬੰਧ ਆ ਉਹਨਾਂ ਦੇ ਕਿਸੇ ਵੀ ਖੇਤਰ ਦੇ ਵਿੱਚ ਆਪਾਂ ਕੰਟਰੈਕਟ ਕਰਾ ਸਕਦੇ ਹਾਂ ਜਾਂ ਨਹੀਂ? ਹਾਂਜੀ ਬਿਲਕੁਲ, ਤੁਸੀਂ ਕਿਸੇ ਵੀ ਕੰਮ ਦੇ ਵਿੱਚ ਕੰਟਰੈਕਟ ਕਰਾ ਸਕਦੇ ਆ। ਮੇਨ ਗੱਲ ਹੈਗੀ ਆ ਕਿ ਤੁਹਾਡਾ ਜਿਹੜਾ ਉਹ ਕੰਟਰੈਕਟ ਚੱਲਣਾ ਚਾਹੀਦਾ ਆ, ਅਤੇ ਸਰਕਾਰ ਨੂੰ ਜਿਹੜਾ ਇਹ ਤੁਹਾਡਾ ਟੈਕਸ ਜਾਣਾ ਚਾਹੀਦਾ, ਤਾਂ ਹੀ ਜਿਹੜੇ ਇਹ ਤੁਹਾਡੇ ਪੇਪਰ ਚੇਂਜ ਹੋਊਗੇ। ਅਤੇ ਇੱਕ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਿਆ ਕਰੋ, ਪਾਗੇ ਬੂਸ 'ਤੇ ਜਿਹੜੇ ਕਿ ਤੁਸੀਂ ਆਪਣੀ ਤਨਖਾਹ ਲੈਂਦੇ ਆ, ਜਦੋਂ ਤੁਹਾਡਾ ਟੈਕਸ ਜਾਂਦਾ ਆ ਤੁਹਾਨੂੰ ਤਨਖਾਹ ਮਿਲਦੀ ਆ, ਅਤੇ ਉਹਦੇ ਪਾਗੇ ਬੂਸ 'ਤੇ ਜਿਹੜੇ ਤੁਸੀਂ ਜ਼ਰੂਰ ਲਿਆ ਕਰੋ। ਅਤੇ ਪਾਗੇ ਬੂਸ 'ਤੇ ਦਾ ਮਤਲਬ ਹੁੰਦਾ ਹੈਗਾ ਜੀ ਤੁਹਾਡੀ ਤਨਖਾਹ ਵਾਲੀ ਸਲਿੱਪ, ਅਤੇ ਜਿੰਨੀ ਵੀ ਤੁਹਾਨੂੰ ਤਨਖਾਹ ਤੁਹਾਡਾ ਮਾਲਕ ਦਿੰਦਾ ਅਤੇ ਉਹਦੇ ਪਾਗੇ ਬੂਸ 'ਤੇ ਬਣਦੇ ਹੁੰਦੇ ਆ, ਉਹ ਤੁਸੀਂ ਆਪਣੇ ਮਾਲਕ ਕੋਲੋਂ ਜ਼ਰੂਰ ਲਿਆ ਕਰੋ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜਾਵਿਦ ਖਾਨ ਵੱਲੋਂ, ਕਹਿੰਦੇ 90,000 ਅਪੁਆਇੰਟਮੈਂਟ ਵਾਲਾ ਰੈਫਰੈਂਸ ਨੰਬਰ ਆ, ਕਹਿੰਦੇ ਕਦੋਂ ਕੁ ਤੱਕ ਮਿਲੂਗੀ? ਅਤੇ ਹਜੇ ਤੁਹਾਨੂੰ ਵੇਟ ਕਰਨੀ ਪੈਣੀ ਆ, ਹਜੇ ਅਪੁਆਇੰਟਮੈਂਟਾਂ ਜਿਹੜੀਆਂ ਇਹ ਨਹੀਂ ਮਿਲ ਰਹੀਆਂ, ਅਤੇ ਜਦੋਂ ਕੋਈ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਅਤੇ ਪਹਿਲਾਂ ਜੇ ਆਪਾਂ ਦੇਖ ਲਈਏ ਅੰਬੈਸੀ ਵਿੱਚ 70,000 ਤੋਂ ਲੈ ਕੇ 75,000 ਜਿਹੜਾ ਰੈਫਰੈਂਸ ਨੰਬਰ ਚੱਲ ਰਿਹਾ ਸੀਗਾ, ਅਤੇ ਜੇਕਰ ਅਪੁਆਇੰਟਮੈਂਟਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਅਗਲੇ ਮਹੀਨੇ ਦੇ ਲਾਸਟ ਤੱਕ ਜਿਹੜੀ ਇਹ ਤੁਹਾਨੂੰ ਜ਼ਰੂਰ ਅਪੁਆਇੰਟਮੈਂਟ ਮਿਲ ਸਕਦੀ ਆ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਫ਼ਰ ਸਹਿਜ਼ਾਦ ਵੱਲੋਂ, ਕਹਿੰਦੇ ਬਰੇਸਾ ਡੋਮੈਸਟਿਕ ਪੇਪਰ ਕਹਿੰਦੇ ਭਰਾਏ ਸੀਗੇ 21/3/2024 ਨੂੰ, ਅਤੇ ਟਾਈਮਿੰਗ ਹੈਗੀ ਆ 9:03:07, ਕਹਿੰਦੇ ਕੋਈ ਅਪਡੇਟ ਕਹਿੰਦੇ ਨਹੀਂ ਆ ਰਹੀ। ਅਤੇ
ਅਤੇ ਜੇਕਰ ਤੁਹਾਡਾ ਏਜੰਟ ਕਹਿੰਦਾ ਤੁਹਾਡੇ ਪੇਪਰ ਕੋਟੇ ਵਿੱਚ ਆ, ਫਿਰ ਤਾਂ ਤੁਹਾਡੇ ਜਿਹੜੇ ਪੇਪਰ ਇਹ ਜ਼ਰੂਰ ਨਿਕਲੂਗੇ। ਅਤੇ ਜੇਕਰ ਤੁਹਾਡੇ ਪੇਪਰ ਕੋਟੇ ਤੋਂ ਬਾਹਰ ਆ ਤਾਂ ਹੁਣ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣੇ 2025 ਦੇ ਵਿੱਚ ਫਿਰ ਦੁਬਾਰਾ 'ਚ ਪੇਪਰ ਭਰਵਾ ਸਕਦੇ ਆ। ਭਾਵੇਂ ਤੁਹਾਡੇ 2024 ਵਾਲੇ ਪੇਪਰ ਨਿਕਲਣ ਜਾਂ ਨਾ ਨਿਕਲਣ, ਤੁਸੀਂ 2025 ਦੇ ਵਿੱਚ ਆਪਣੇ ਪੇਪਰ ਜਿਹੜੇ ਉਹ ਜ਼ਰੂਰ ਭਰਵਾ ਦਿਓ। ਕਿਉਂਕਿ ਜੇਕਰ ਅਸੀਂ ਇਸ ਵਾਰ 9 ਮਹੀਨੇ ਵਾਲੇ ਪੇਪਰ ਵੀ ਭਰਵਾਉਂਦੇ ਹਾਂ ਤਾਂ ਜਿਵੇਂ ਸਰਕਾਰ ਵੱਲੋਂ ਨਵੇਂ ਕਾਨੂੰਨ ਬਣਾਏ ਗਏ ਤਾਂ ਇੱਥੇ ਆ ਕੇ ਤੁਹਾਡੇ ਜਿਹੜੇ ਉਹ ਪੇਪਰ ਜ਼ਰੂਰ ਜਮ੍ਹਾਂ ਹੋਣਗੇ। ਅਤੇ ਇੱਕ ਕਾਫੀ ਵਧੀਆ ਆਪਸ਼ਨ ਆ 9 ਮਹੀਨੇ ਵਾਲੇ ਪੇਪਰਾਂ 'ਤੇ ਆਉਣ ਦੇ ਲਈ 2025 ਦੇ ਵਿੱਚ ਇਟਲੀ ਦੇ ਵਿੱਚ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਦੀਪ ਰੰਧਾਵਾ ਵੱਲੋਂ, ਕਹਿੰਦੇ ਬਾਈ ਅਪੁਆਇੰਟਮੈਂਟ ਕਹਿੰਦੇ ਨਹੀਂ ਮਿਲ ਰਹੀ, 26 ਜੂਨ ਦੀ ਕਹਿੰਦੇ ਚੁੱਕੀ ਹੋਈ ਆ, ਅਤੇ ਕਹਿੰਦੇ 23 ਤਰੀਕ ਨੂੰ ਕਹਿੰਦੇ ਨੂਲਾ ਉਸਦਾ ਐਕਸਪਾਇਰ ਹੋ ਜਾਣਾ ਆ। ਅਤੇ ਇੱਥੇ ਜੇਕਰ ਤੁਸੀਂ ਆਪਣੀ ਅਪੁਆਇੰਟਮੈਂਟ ਚੱਕੀ ਹੋਈ ਆ, ਤੁਹਾਨੂੰ ਰੈਫਰੈਂਸ ਨੰਬਰ ਮਿਲ ਚੁੱਕਾ ਹੈ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਡਾ ਨੂਲਾ ਉਸਦਾ ਐਕਸਪਾਇਰ ਵੀ ਹੋ ਜਾਂਦਾ ਤਾਂ ਵੀ ਤੁਹਾਨੂੰ ਅਪੁਆਇੰਟਮੈਂਟ ਜਿਹੜੀ ਇਹ ਜ਼ਰੂਰ ਮਿਲੂਗੀ। ਅਤੇ ਜੇਕਰ ਬਾਈ ਚਾਂਸ ਤੁਹਾਡੀ ਅਪੁਆਇੰਟਮੈਂਟ ਕੈਂਸਲ ਵੀ ਹੋ ਜਾਂਦੀ ਆ ਤਾਂ ਵੀ ਤੁਹਾਨੂੰ ਅੰਬੈਸੀ ਵੱਲੋਂ ਮੇਲ ਆਊਗੀ ਕਿ ਤੁਸੀਂ ਆਪਣੀ ਜਿਹੜੀ ਅਪੁਆਇੰਟਮੈਂਟ ਇਹ ਦੁਬਾਰਾ 'ਚ ਬੁੱਕ ਕਰ ਸਕਦੇ ਆ। ਅਤੇ ਇਸ ਕਰਕੇ ਹਜੇ ਥੋੜ੍ਹੀ ਜਿਹੀ ਵੇਟ ਕਰ ਲਓ। ਹਾਂਜੀ, ਅਤੇ ਇਹ ਸੀਗੀ ਅੱਜ ਦੀ ਇਹ ਆਪਣੀ ਵੀਡੀਓ, ਅਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਕਮੈਂਟ ਕਰਕੇ ਤੁਸੀਂ ਕੋਈ ਆਪਣਾ ਵੀ ਸਵਾਲ ਜਵਾਬ ਪੁੱਛ ਸਕਦੇ ਹਾਂ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟ ਦਾ ਜਵਾਬ ਦੇਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਅਤੇ ਹੁਣ ਜਲਦੀ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਵਿੱਚ।